लो जी फ्रेंड्स, ਅੱਜ ਹੀ ਟਾਈਪਿੰਗ ਟੈਸਟ ਹੋਇਆ ਤੇ ਅੱਜ ਹੀ ਰਿਜ਼ਲਟ ਪਾਤਾ। ਕਲਰਕ ਅਕਾਊਂਟ ਦਾ ਟਾਈਪਿੰਗ ਟੈਸਟ ਦਾ ਰਿਜ਼ਲਟ ਅਨਾਉਂਸ ਕਰ ਦਿੱਤਾ ਗਿਆ ਜੀ 29/8 ਨੂੰ ਜਿਹੜਾ ਹੋਇਆ ਸੀਗਾ। ਟ੍ਰਿਪਲ ਐਸ ਬੋਰਡ ਦੀ ਤਾਰੀਫ ਕਰਨੀ ਤਾਂ ਬਣਦੀ ਹੈ। ਚਲੋ ਦੇਖਦੇ ਹਾਂ ਆਪਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ। ਸਭ ਤੋਂ ਪਹਿਲਾਂ ਵੀਡੀਓ ਤੁਹਾਨੂੰ ਇਸੇ ਚੈਨਲ ਤੇ ਮਿਲ ਰਹੀ ਹੈ। ਪਲੀਜ਼ ਰਿਕੁਐਸਟ ਹੈ, ਇੰਨਾ ਤਾਂ ਜ਼ਰੂਰ ਤੁਸੀਂ ਕਰ ਸਕਦੇ ਹੋ ਨਾ। शेयर कर दो, सब्सक्राइब करके बेल आइकन जरूर प्रेस कर लो। फेसबुक, ट्विटर, इंस्टाग्राम, थ्रेड सारे लिंक वीडियो के डिस्क्रिप्शन में प्लीज़ फॉलो जरूर कर लेना। खोल लेने जी, आप चेक करते हैं क्वालीफाइड कैंडीडेट आप चेक कर लेने जी किन्ने हैं। मार्क्स भी चेक करी जाएंगे नाल। ठीक है जी, 1 3.5 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 ठीक है जी, 34 है। मतलब कि 100 कैंडीडेट ने टाइपिंग टैसट दिता सी, जिस दे विचों 34 कैंडीडेट पास होए ने। ठीक है जी, 34% जिहड़ा रिजल्ट हैगा वो टाइपिंग टैसट दा रहा है। क्लीयर है जी। बाकी भी लिस्टां ने जिहड़ियां जल्द ही अपलोड हो जाणगियां। प्लीज़ चैनल नूं सबसक्राइब करके बैल आइकन जरूर प्रेस कर लो। वार वार तां कहंदे रहने आ, कई कैंडीडेट सबसक्राइब नहीं करते, बैल आइकन प्रेस नहीं करते, ਤਾਂ ਉਹਨਾਂ ਕੋਲੇ ਨੋਟੀਫਿਕੇਸ਼ਨ ਨਹੀਂ ਪਹੁੰਚਣਾ। ਰਿਕੁਐਸਟ ਹੈ ਸਾਰਿਆਂ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਨਾਲ। ਪਲੀਜ਼ ਇੰਨਾ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਕਾਫੀ ਕੈਂਡੀਡੇਟ ਵੀਡੀਓ ਦੇਖਦੇ ਆ ਪਰ ਲਾਈਕ ਬਹੁਤ ਘੱਟ ਕਰਦੇ ਨੇ। ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ, ਰਿਕੁਐਸਟ ਹੈ ਤੁਹਾਨੂੰ ਵਾਰ-ਵਾਰ। ਇਨਫੋਬੋਟ ਆਲਟੈਕ, ਇਨਫੋਬੋਟ ਅਲਗੋਮੈਂਟ ਜੋਬ ਦੇ ਹੋਮ ਪੇਜ ਤੇ ਇਨਫੋਬੋਟ ਆਲਟੈਕ ਮਿਲ ਜਾਏਗਾ ਚੈਨਲ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। ਜੇ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਜਿਨ੍ਹਾਂ ਦਾ ਅੱਜ ਟਾਈਪਿੰਗ ਟੈਸਟ ਸੀਗਾ ਜੀ, ਕਲਰਕ ਕਮ ਡਾਟਾ ਐਂਟਰੀ ਆਪਰੇਟਰ, ਕਲਰਕ ਲੀਗਲ ਤੇ ਕਲਰਕ ਅਕਾਊਂਟ ਦਾ 29 ਤਰੀਕ ਨੂੰ। ਠੀਕ ਹੈ ਜੀ, ਉਹਨਾਂ ਨੇ ਪਲੀਜ਼ ਰਿਵਿਊ ਜ਼ਰੂਰ ਦੇਣਾ ਹੈਗਾ। ਪੈਰਾਗ੍ਰਾਫ ਕਿਹੋ ਜਿਹਾ ਆਇਆ ਸੀਗਾ, ਸਿੰਬਲਸ ਵਗੈਰਾ ਆਏ ਸੀਗੇ ਜਾਂ ਸਿੰਬਲ ਨਹੀਂ ਆਏ ਸੀ, ਸੌਖਾ ਸੀ ਜਾਂ ਔਖਾ ਸੀ, ਕਿਸ ਤਰ੍ਹਾਂ ਦਾ ਸੀਗਾ। ਠੀਕ ਹੈ ਜੀ, ਕਲਰਕ ਅਕਾਊਂਟ ਵਾਲੇ ਤੋਂ ਦੇਖ ਕੇ ਲੱਗ ਰਿਹਾ ਹੈਗਾ ਵੀ ਜਿਹੜਾ ਪੇਪਰ ਟਾਈਪਿੰਗ ਟੈਸਟ ਸੀਗਾ ਔਖਾ ਸੀਗਾ। ਬਾਕੀ ਦੇਖਦੇ ਹਾਂ ਆਪਾਂ। ਦੂਸਰੀਆਂ ਰਿਪੋਰਟਸ ਨੇਗੀਆਂ ਜਿਹੜੀਆਂ ਉਹ ਵੀ ਜਲਦ ਅਪਲੋਡ ਹੋ ਜਾਣਗੀਆਂ। ਜਦੋਂ ਵੀ ਅਪਲੋਡ ਹੁੰਦੀਆਂ ਨੇ ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲਣੀ ਹੈ। प्लीज़ इन्ना जरूर कर दो, वार वार कहने करके जाओ है। मिलते हैं जी नैक्सट अपडेट ना, तब तक ली बी सेफ, स्टे कनेक्टेड, बाय बाय।